जिहड़े अपने किसान गोरियां दा जां कहदी आपां जट पंजाबियां दा। ते तुसीं आ घर भी देखो, घर भी बहुत सोहणा ते वधिया तरीके नाल पाया होया बंदे ने। आ देखो इस तरह घर पाया होया देखो, मतलब कि सोहणा पूरा, कि मोटी छली है, अपने पंजाब की छली मंगो, ठीक है ना जी। अपनी पंजाबियां वाली जिंदगी जिउंदे आ इत्थे जमा आए। सामने तुसीं मेरे देख रहे हो ना भाई, ये जिम्मे कुछ तो आप दिखाते भी लोग जिम्मे गोरे किसान जो खेतों के बैठे है ना, वो बैठे है जी। सू मैं दिखा रहा ना, ये जिम्मे आप ढाणिया नहीं बना लेंगे भाई, जिम्मे छोटी छोटी 20-50 घर दया, तो उस तरह आ ढाणी बनाई भी है। तो ढाणी तुम देखो भी इस तरह की है, ये जी इन आप छोटा पिंड भी नहीं कह सकते, ढाणी टाइप है। हाँ जी भाई जी, सत श्रीकाल जी। आज मैं क्या कई दिन वेले सके, खेता कन्नी गेड़ा लग्या नहीं सगा, तो अच्छ शाम हो गई सी। मैं क्या भी चल खेता कन्नी गेड़ा मारीे, देखते की माहौल है, की गलबात है, तो की काम कार चल रहे है। मैं क्या नाले देखिए ये, तो नाले आप दिखाईए भी किस तरह दिया गल बात हूँ खेतों के, ठीक है ना जी। आज आप कराने फिर दर्शन। आ देखो भाई, सोयाबीन की जी हम खेती है, हम जोर फटना सोयाबीन का, क्योंकि कणक का कम बहुत अद्धों तो ज्यादा निबड़ गया, कणक बढ़िया गई, तो हूँ तो जी गल सोयाबीन रहेगी, मक्की रहेगी, उदू बाद बी जी अपनी आलू की खेती। आलू ने जोर फट जाना मगरे, पहला सोयाबीन ने फट जाना, तो मगरे मक्की का जोर चल पैना, तो नाले नाल चल पैना आलूआ का। हूँ तुम देखो सोयाबीन इस टाइम पूरी आपके टाइम तो इन्हों ऊपर टाइम देता, इन्होंने ऐ पूरी करुंड होगी खेत च सुका के, इन्होंने पूरी चंगी तरह से फिर यदि वाढ़ी चलू भाई, मतलब कि मॉइस्चर है जोड़ा उन्होंने इतने ही सारा सुका देना, तो मगरों कोई समस्या नहीं रही भी इन्ना मॉइस्चर है, ज 18 या 19 है, इतने पूरा टाइम ओवर टाइम देना पूरा इन्होंने जी। इस तरह भाई हम शाम का टाइम है मेरे को, शाम के तुम ये ला लो कि बज गए 6 बजे, 6 बजे का, हाँ 6 ला लो, 6:30 का टाइम है। तो खेतों का जोड़ा इतों का कनेडा के खेतों का आह माहौल है भाई, आ ग्रैवर रोड है जी खेतों के विचकार जाती है, इधर आ सोयाबीन खड़ी है, आ कणक फट के लै गए थे सूँ दिखाया सीगा, गठा गुठा दी बना आए नहीं, तो अपने वगू बाला फिक्र नहीं करते भी गठा तूड़ी नहीं बनाई ज गठा नहीं बनाइया, यदा बना लिया तो नहीं तो अं बाह के बस अं पता लगू तो स्नो पैगी कम नबेड़ता बस। इस तरह की जी है बेफिक्री जी खेती है, अपने वाली गल नहीं भी आप थोड़ा ज्यादा फिक्र कर जाने मीह ना पै जे, वह ना हो जाए, आ ना हो जाए, इन्हों कोई हो नहीं, क्योंकि इंश्योरेंसा सब दियाँ हुई भी बई, जिन्ना काम हो गया जिनी इन्होंने फसल बढ़नी है वाढ़ ही लेनी है। थोड़ा बहुत फसल तो ना जिमें हम तुम दिखावे स्नो पेंडी के भी वढ़न गए बहुत फसल, तुम देख लो भी बर्फ पई हो खेतों के मक्की जी, मक्की लास्ट वढ़न गए वो 2-2 फुट बर्फ होगी, तो पर फिर भी ये तुम देख लियो मशीन कंबाइन चल दया हो खेतों का माहौल। आप चलते अपने टी पॉइंट से जिते मैं मनी असं अक्सर ही आके खड़ जाते होंने वेले जे होंगे जिते, बाकी आंढ़ी गुआढ़ी भी साढ़े उत्थे आ जाते होंगे, अच्छ कोई होया तो गल बात मार लेंगे, तो नहीं फिर भाई तू माहौल दिखा। तो मैं क्या भी चलो अच्छे देखते हैं शाम का माहौल जहा बना के, तो नाले फिर ठंड भी हो गई, अब कोई जैकट भी हम साढ़े जैकटा का समा जहा आ गया, समझो जैकट पैन लग गई हल्किया हल्किया, अज मेरे ख्याल के +18 की हैगा, तो +18 जिते थोड़ी जी ठंड हो जाती है वैसे। तो मैं क्या भी चलो अच्छे देख रहे हैं नाले गेड़ा फेड़ा माराइए, क्योंकि फिर उदू महीना बाद फिर अक्टूबर लास्ट के 15 अक्टूबर तो बाद स्नो स्नो पई जानी है, फिर तो थोड़ा जहा बजाई भी घट जानी है, फिर होर तरीके सिस्टम चल पैने, ठीक है ना भाई जी। आप अपने वाली पंचायती मोटर जी, पंचायत की मोटर समझ लो सांझी साहब की सर्वसम्मति मोटर, सर्वसम्मति ने यह बोर कराया गया भाई, इतने अज पानी में थोड़ा जि लगिया पाइन, 2-3 ट्रक खड़े है, यह है समझ लो जो सब्जी सुब्जी माड़ी मोटी लाने ना कई बंद आपकी थोड़े बहुत थां मुल लैके, मतलब कि लीज से मिल जाए जगह तो उत्थे थां मुल लैके पानी लाने, तो जड़िया होर मशीन के काम वाले थां देखो वो इतों पानी सारे भरते भाई, ये मतलब कि आप किसी भी लोड़बंद पानी की लड़ है तो वह पानी इतों भर लेंदा, ठीक है ना जी। आ देखो जिमें इन्हें आ मशीन के पानी की लड़ पीना इस तरह भर लिया, आ हूँ पिछे आ ट्रक खड़ा है, ये पिछे वे चक्की फिर ढोल पानी वाले, तो इन्हें ये भर लेने आपदे इस तरह, ये पानी मोस्टली जोड़ा है जिम्मे उ सब्जी मिल जाती लाने ना रेंट से बई, जो उल रखे हुए होंगे पानी वाले, तो वह ढोलों के जाके पानी भर देना इन्हें, इतों इन्हों का यही काम है, ठीक है।
ਠੀਕ ਹੈ ਨਾ, ਆਹ ਦੋ ਢੋਲੇ ਦਾ ਕੰਬੂਲੇ ਦੇ ਵਿੱਚ ਪਾਈਪ ਚੱਲੀ ਜਾਂਦੀ ਹੈ, ਇੱਕਾ ਪਿਛਲਾ ਹੈਗਾ, ਪਿਛਲਾ ਥੋੜ੍ਹਾ ਜਿਹਾ ਹੈਗਾ ਵੀ ਆ ਪਾਣੀ ਉਹਦੇ ਵਿੱਚ, ਠੀਕ ਹੈ ਨਾ, ਇਸ ਤਰ੍ਹਾਂ। ਉਹ ਜਿਹੜੀ ਮੋਟਰ ਲੱਗੀ ਹੈ ਇਹਦੇ ਨਾਲ ਇਹਨਾਂ ਨੂੰ ਢੋਲਾਂ ਚੋਂ ਇਹਨੇ ਖਾਲੀ ਕਰ ਦੇਣਾ, ਉਹ ਦੂਸਰੇ ਜਿਹੜੇ ਢੋਲ ਉੱਥੇ ਮਤਲਬ ਕਿ ਲੀਜ਼ 'ਤੇ ਮਿਲ ਜਾਂਦੀ ਹੈ ਜਗ੍ਹਾ ਸਬਜ਼ੀ ਲਾਉਣ ਨੂੰ ਆਪਾਂ ਨੂੰ। ਤੁਹਾਡੇ ਕੋਲ ਜੇ ਆਪਦੀ ਨਹੀਂ ਹੁੰਦੀ ਤਾਂ ਤੁਸੀਂ ਸਬਜ਼ੀ ਇੱਥੇ ਲਾ ਸਕਦੇ ਹੋ, ਇੱਕ ਸ਼ਹਿਰ ਦੇ ਸਾਈਡਾਂ ਦੇ ਉੱਤੇ ਆਪਾਂ ਨੂੰ ਜਗ੍ਹਾ ਮਿਲ ਜਾਂਦੀ ਹੈ ਖੇਤਾਂ ਦੇ, ਤੁਸੀਂ ਉੱਥੇ ਆਪਦੀ ਸਬਜ਼ੀ ਕੋਈ ਵੀ ਲਾ ਸਕਦੇ ਹੋ ਕੁਛ ਵੀ। ਅਤੇ ਪਾਣੀ ਦਾ ਇੱਥੇ ਉੱਥੇ ਪ੍ਰਬੰਧ ਇਹਨਾਂ ਨੇ ਕਰਨਾ ਹੁੰਦਾ, ਇਹ ਪਾਣੀ ਜਿਹੜਾ ਇਸ ਤਰ੍ਹਾਂ ਉੱਥੋਂ ਸ਼ਿਫਟ ਕਰਦੇ ਆ। ਆਹ ਇਹ ਜਿਹੜਾ ਸਾਂਝਾ ਬੋਰ ਆ ਬਈ ਇੱਥੋਂ, ਠੀਕ ਹੈ ਨਾ, ਇਸ ਤਰ੍ਹਾਂ ਦਾ ਇਹ ਲੱਗਿਆ ਹੋਇਆ। ਤੁਹਾਨੂੰ ਪਹਿਲਾਂ ਵੀ ਪਿਛਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ ਆਪਾਂ, ਇਹ ਹੈ ਕੈਨੇਡਾ ਦੀ ਮੋਟਰ। ਇਸ ਤਰ੍ਹਾਂ ਇਹਦੀ ਵਰਤੋਂ ਜਿਹੜੀ ਹੁੰਦੀ ਹੈ ਸਾਰੇ ਸਮਝ ਲਓ ਸਾਂਝੇ ਤੌਰ 'ਤੇ ਇਹਨੂੰ ਵਰਤਦੇ ਆ, ਆਪਣੇ ਮੰਗਵਾਏ ਨੇ ਵੀ ਇਕੱਲੇ ਇਕੱਲੇ ਖੇਤ 'ਚ ਮੋਟਰ ਹੈ, ਠੀਕ ਹੈ ਨਾ ਜੀ, ਇਹ ਗੱਲਬਾਤ ਹੈ ਜੀ। ਦੇਖੋ ਬਈ ਇਸ ਤਰ੍ਹਾਂ ਦੀ ਛੱਲੀ ਦੇ ਦਾਣੇ ਹੈਗੇ, ਅਤੇ ਛੱਲੀ ਇੰਨੀ ਭਰਮੀ ਹੈ ਅਤੇ ਪੂਰੀ ਮੋਟੀ ਹੈ ਜਿੰਨੀ ਕਹਿ ਦੀ ਆਪਾਂ, ਠੀਕ ਹੈ ਨਾ ਜੀ। ਅਤੇ ਮੈਂ ਤੁਹਾਨੂੰ ਦਿਖਾਉਣਾ ਕੱਪੜਾ ਜਿਹਾ ਮੈਂ ਲਾ, ਇੰਨੀ ਮੋਟੀ ਹੈ ਅਤੇ ਇੰਨੇ ਦਾਣੇ ਭਰਮੇ ਹੈ ਇਹਦੇ ਪੂਰੇ, ਛੱਲੀ ਜਿਹੜੀ ਕਹਿ ਦੀ ਆਪਾਂ ਤੁਸੀਂ ਪੂਰੀ ਮੋਟੀ ਛੱਲੀ ਹੈ, ਆਪਣੇ ਪੰਜਾਬ ਦੀ ਛੱਲੀ ਮੰਗੋ, ਠੀਕ ਹੈ ਨਾ ਜੀ। ਅਤੇ ਤੁਸੀਂ ਦੇਖ ਸਕਦੇ ਉਹਨੂੰ ਬਈ, ਰੰਗ ਵੀ ਪੂਰਾ ਹੈ ਪਿਓਰ ਜੈਲੋ। ਅਤੇ ਛੱਲੀ ਜਿਹੜੀ ਹੈਗੀ ਮੱਕੀ ਇੱਥੇ ਵਰਤੋਂ ਦੇ ਵਿੱਚ ਬਹੁਤ ਜ਼ਿਆਦਾ ਆਉਂਦੀ ਹੈ, ਵੈਸੇ ਬਹੁਤ ਹੀ ਆਮ ਫੂਡ ਦੇ ਵਿੱਚ ਜ਼ਿਆਦਾ ਇਹ ਮੱਕੀ ਨੂੰ ਹੀ ਵਰਤੋਂ ਨਾ ਬਈ, ਇਹ ਜ਼ਿਆਦਾਤਰ ਹਰ ਫੂਡ ਦੇ ਵਿੱਚ ਸਮਝ ਲਓ, ਲੇਜ਼ ਹੋ ਗਏ, ਚਿਪਸ ਹੋ ਗਏ, ਕੁਛ ਵੀ ਹੋ ਗਏ, ਜਿੰਨਾ ਵੀ ਬੱਚੇ ਜੋ ਵੀ ਜਵਾਕਾਂ ਦੇ ਆਪਣੇ ਖਾਣ ਪੀਣ ਵਾਲੀਆਂ ਚੀਜ਼ਾਂ, ਉਹਦੇ ਵਿੱਚ ਜ਼ਿਆਦਾਤਰ ਇਹ ਮੱਕੀ ਦੀ ਹੀ ਵਰਤੋਂ ਕਰਦੇ। ਆਪਣੇ ਤਾਂ ਜਿਵੇਂ ਬਹੁਤ ਚੀਜ਼ਾਂ ਦੇ ਵਿੱਚ ਚੌਲਾਂ ਦੀ ਜਾਂ ਕਿਣਕੀ ਦੀ ਵਰਤੋਂ ਕਰਦੇ ਹੈ ਨਾ, ਇਹ ਉਹ ਗੱਲ ਨਹੀਂ, ਕਿਉਂਕਿ ਮੋਸਟਲੀ ਜਿੰਨਾ ਜ਼ਿਆਦਾਤਰ ਫੂਡ ਮਿਲਦਾ ਚੀਜ਼ ਕੌਰਨ ਦੇ ਹੀ ਬਣੇ ਵੇ ਮਿਲਦੇ ਬਈ ਆਪਾਂ, ਠੀਕ ਹੈ ਨਾ। ਤਾਂ ਕਰਕੇ ਮੱਕੀ ਦੀ ਬਜਾਦ ਵੀ ਬਹੁਤ ਹੈ ਅਤੇ ਮੱਕੀ ਦੀ ਖਪਤ ਵੀ ਬਹੁਤ ਹੈ ਇੱਥੇ, ਇਹੋ ਜਿਹੀ ਗੱਲ ਨਹੀਂ, ਜੇ ਖਪਤ ਆ ਤਾਂ ਹੀ ਬਜਾਦ ਹੈ, ਇਸ ਵੱਡੇ ਵੱਡੇ ਲੈਵਲ ਦੀ ਬਜਾਦ ਹੈ। ਤੁਹਾਨੂੰ ਮੈਂ ਦਿਖਾਉਣਾ ਮੱਕੀ ਵਾਲਾ ਖੇਤ, ਮੱਕੀ ਦੇ ਖੇਤ ਕੇ ਨਹੀਂ ਤੇ ਮੱਕੀ ਦੇ ਕੱਦ ਕੇ ਨਹੀਂ ਦੇਗਾ ਮਾਰ ਕੇ ਬਈ, ਇਸ ਤਰ੍ਹਾਂ ਮੱਕੀ ਦੀ ਗੱਲਬਾਤ ਹੈ ਜਿਹੜੀ ਉਹ। ਇਹ ਹੁਣ ਸਮਝ ਲਓ ਜਦੋਂ ਇਹ ਵੀ ਐਂ ਜਮਾ ਜਦੋਂ ਮੁਰਗੇ ਟਾਂਡੇ ਸਮਝ ਲਓ ਕੁੱਬੇ ਹੋ ਗਏ ਫੁੱਟ ਫੁੱਟ ਥੱਲੇ ਨੂੰ, ਇਹ ਸਾਰੇ ਮੁਰਗੇ ਉੱਤੋਂ ਤਾਹਾਂ ਤੋਂ, ਅਤੇ ਉਦੋਂ ਬਾਅਦ ਇਹਦੀ ਕਟਾਈ ਸ਼ੁਰੂ ਹੋ ਗਈ ਬੜਾਈ ਜਿਹੜੀ ਕਬਾਇਨਾਂ ਦਾ, ਫਿਰ ਇਹਨੂੰ ਜਮਾਂ ਕਰੰਡ ਹੋਈ ਤੋਂ ਵੱਢਣਗੇ। ਅਤੇ ਤੁਸੀਂ ਬਈ ਆਹ ਦਰਖਤ ਦੇਖ ਰਹੇ ਹੋ ਨਾ, ਇਹ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਵੀ ਆਹ ਨਾਲ ਖੇਤ ਹੈ ਅਤੇ ਖੇਤਾਂ ਦੇ ਵਿੱਚ ਦਰਖਤ ਹੈ, ਹੈ ਨਾ। ਇਹ ਜਿਹੜੀ ਤੁਹਾਨੂੰ ਦਰਖਤ ਹੈ ਇਹ ਮੈਂ ਤਾਂ ਦਿਖਾ ਰਿਹਾ ਵੀ ਜਿਹੜੇ ਆਪਾਂ ਜਿਵੇਂ ਖੇਤਾਂ ਦੇ ਵਿੱਚ ਘਰ ਪਾ ਕੇ ਰਹਿੰਦੇ ਹਾਂ ਲੋਕ ਪੰਜਾਬੀ, ਅਤੇ ਉਸੇ ਤਰ੍ਹਾਂ ਗੋਰੇ ਵੀ ਐਂ ਖੇਤਾਂ ਦੇ ਵਿੱਚ ਰਹਿੰਦੇ ਆ ਬਾਈ, ਅਤੇ ਉਹਨਾਂ ਦੇ ਵਿੱਚ ਇਹਨਾਂ ਨੂੰ ਖੇਤਾਂ ਦੇ ਵਿੱਚ ਰਹਿਣ ਦੇ ਕਰਕੇ ਬਿਜਲੀ ਦੇ ਵਿੱਚ ਰਿਲੈਕਸੇਸ਼ਨ ਮਿਲਦੀ ਹੈ, ਟੈਕਸ ਦੇ ਵਿੱਚ ਮਿਲਦੀ ਹੈ, ਅਤੇ ਹੋਰ ਵੀ ਇੱਕ ਦੋ ਚੀਜ਼ਾਂ ਹੈਗੀਆਂ ਜਿਨ੍ਹਾਂ ਦੇ ਵਿੱਚ ਇਹਨਾਂ ਨੂੰ ਛੋੜ ਮਿਲਦੀ ਹੈਗੀ, ਠੀਕ ਹੈ ਨਾ। ਇਸ ਤਰ੍ਹਾਂ ਖੇਤਾਂ ਦੇ ਵਿੱਚ ਇਹ ਇਹਨਾਂ ਨੇ ਘਰ ਪਾਇਆ ਹੈ ਬਾਈ, ਠੀਕ ਹੈ। ਇਹ ਤਿੰਨ ਘਰ ਹੈਗੇ ਇਕੱਠੇ ਪਾਏ ਹੋਏ ਇਹਨਾਂ ਨੇ, ਇਹ ਮੈਂ ਤੁਹਾਨੂੰ ਤਾਂ ਦਿਖਾਉਣਾ ਸੀ, ਆਹ ਪਾਣੀ ਪੂਣੀ ਛਿੜਕਿਆ ਵਾ ਦੇਖੋ ਰੋਡ ਦੇ ਉੱਤੇ ਜਿਹਦਾ ਨਾ ਬਾਈ, ਅਤੇ ਸੋਹਣੇ ਖੇ ਘਰ ਬਣਾਏ ਆ ਪੂਰੇ, ਅਤੇ ਜਮਾਂ ਆਪਣੇ ਪੰਜਾਬੀਆਂ ਵਾਲੀ ਜ਼ਿੰਦਗੀ ਜਿਉਂਦੇ ਆ ਇੱਥੇ ਜਮਾਂ। ਇਹਨਾਂ ਨੇ ਕੀ ਕਰਨਾ ਮਤਲਬ ਕਿ ਇੱਥੇ ਹੁਣ ਬਰਫਾਂ ਸਨੋਹਾਂ ਪੈ ਜਾਣੀਆਂ ਸਾਰੇ ਖੇਤਾਂ ਦੇ ਵਿੱਚ, ਅਤੇ ਹਿਰਨ ਬਾਰਾਂ ਸਿੰਘੇ ਮੂਸ ਜੇ ਉਹ ਇੱਥੇ ਆਮ ਹੀ ਤੁਰੇ ਫਿਰਦੇ ਆ, ਅਤੇ ਲਾਇਸੈਂਸ ਸਭ ਦੇ ਬਣੇ ਹੋਏ ਇਹਨਾਂ ਦੇ, ਇਹਨਾਂ ਨੇ ਇੱਥੇ ਹੀ ਮਾਰ ਕੇ ਵੱਢ ਕੇ ਅਤੇ ਆਪਦੇ ਇੱਥੇ ਗਰਾਹ ਜਿਹੜੇ ਬਣੇ ਹੋਏ ਆ ਉੱਥੇ ਸਾਫ਼ ਸੂਫ ਕਰਕੇ ਇਹਨਾਂ ਨੇ ਫਰੀਜ਼ਰ ਆਪਦੇ ਭਰ ਲੈਣੇ ਆ, ਅਤੇ ਉਹ ਭਰ ਕੇ ਫਰੀਜ਼ਰ ਦੇ ਇੱਥੇ ਸਾਲ ਭਰ ਇਹਨਾਂ ਨੇ ਖਾਈ ਜਾਣਾ ਬਈ, ਸਾਲ ਦਾ ਕੋਟਾ ਪੂਰਾ ਕਰ ਲੈਂਦੇ ਆ ਇਹ, ਠੀਕ ਹੈ ਨਾ। ਇਸ ਤਰ੍ਹਾਂ ਇਹਨਾਂ ਦੀ ਜਿਹੜੀ ਹੈਗੀ ਆ ਲਾਈਫ ਸਟਾਈਲ ਜਿਹੜੀ ਹੈਗੀ ਆ ਕੰਟਰੀ ਲਾਈਫ, ਇਹ ਕਿਤੇ ਐਂ ਜਾਂਦੇ ਆ ਕੁਛ ਗੋਰੇ, ਇਸ ਤਰ੍ਹਾਂ ਇਹਨਾਂ ਦਾ ਰਹਿਣਾ ਬਹਿਣਾ ਖੇਤਾਂ ਦੇ ਵਿੱਚ, ਜਿਹੜੇ ਆਪਣੇ ਜ਼ਿਮੀਂਦਾਰ ਗੋਰੇ ਆ ਜਾਂ ਕਿਸਾਨ ਗੋਰੇ ਆ। ਆਹ ਦੇਖੋ ਆਹ ਕੁੱਤਾ ਰੱਖਿਆ ਹੈਗਾ, ਅਤੇ ਉਹ ਬੈਠਿਆ ਵਧੀਆ ਦਾ ਡੈੱਕ 'ਤੇ, ਆਹ ਇਸ ਤਰ੍ਹਾਂ ਇਹ ਆਪਦਾ ਇੰਜੋਏ ਕਰਦੇ ਆ ਬਈ ਜ਼ਿੰਦਗੀ ਦਾ, ਠੀਕ ਹੈ ਨਾ। ਆਹ ਦੇਖੋ ਬਈ ਇੱਕ ਘਰ ਇਹ ਆਹ ਪਾਇਆ ਹੋਇਆ ਏ, ਠੀਕ ਹੈ ਨਾ, ਅਤੇ ਐਂ ਇਹ ਦੇਖੋ ਜਿਹੜੀ ਜ਼ਿੰਦਗੀ ਹੈ ਆਪਣੇ ਪੰਜਾਬੀਆਂ ਵਾਲੀ ਜ਼ਿੰਦਗੀ ਚਾਹੁੰਦੇ ਨੇ, ਰਾਂ ਦਾ ਨਾ ਕੋਈ ਸ਼ਹਿਰ ਨਾ ਕੋਈ ਤਾਲੁਕਾਤ ਨਹੀਂ, ਕੋਈ ਲੱਲਾ ਕੱਖਾ ਨਹੀਂ। ਅਤੇ ਆਹ ਤੁਸੀਂ ਘਰ ਦੇਖੋ, ਉਹ ਸਬਜ਼ੀ ਸੁਬਜ਼ੀ ਲਾਈ ਵੀ ਆ ਬਾਈ ਪੂਰੀ, ਦੇਖੋ ਪਿੱਛੇ ਜਿਹਦੇ ਨਾਲ ਪੂਰਾ ਸੋਹਣਾ ਮਾਹੌਲ ਹੈ ਨਾ ਬਾਈ, ਲੱਗਦਾ ਨਾ ਜੀ ਪੂਰਾ। ਇਸ ਤਰ੍ਹਾਂ ਗੱਲਬਾਤ ਹੈ ਇਹਨਾਂ ਦੀ ਜਿਹੜੀ ਰਹਿਣ ਦਾ ਤਰੀਕਾ, ਜਿਹੜੇ ਆਪਣੇ ਕਿਸਾਨ ਗੋਰਿਆਂ ਦਾ ਜਾਂ ਕਹਿ ਦਈਏ ਆਪਾਂ ਜੱਟ ਪੰਜਾਬੀਆਂ ਦਾ। ਅਤੇ ਤੁਸੀਂ ਆਹ ਘਰ ਵੀ ਦੇਖੋ, ਘਰ ਵੀ ਬਹੁਤ ਸੋਹਣਾ ਅਤੇ ਵਧੀਆ ਤਰੀਕੇ ਨਾਲ ਪਾਇਆ ਹੋਇਆ ਬੰਦੇ ਨੇ। ਆਹ ਦੇਖੋ ਇਸ ਤਰ੍ਹਾਂ ਘਰ ਪਾਇਆ ਹੋਇਆ ਦੇਖੋ, ਮਤਲਬ ਕਿ ਸੋਹਣਾ ਪੂਰਾ, ਡਰਾਈਵੇ ਡਰੂਵੇ ਪੱਕੇ ਆ ਸਾਰੇ, ਅਤੇ ਸੰਦ ਸੰਦੇੜਾ ਆਪਦਾ ਬਈ ਇਹੋ ਜਿਹੇ ਗੋਰਿਆਂ ਦਾ। ਇਹ ਘੱਟੋ ਘੱਟ ਹੋਊਗਾ 5-4 ਹਜ਼ਾਰ ਕਿੱਲੇ ਦੇ ਮਾਲਕ ਹੋਣਗੇ, ਠੀਕ ਹੈ ਨਾ। ਆਹ ਜਵਾਕਾਂ ਦੇ ਖੇਡੋ ਖੁੱਡੋ ਤੁਸੀਂ ਵੀ ਕਿੱਲਾ ਥਾਂ ਤਾਂ ਇਹਨਾਂ ਨੇ ਘਾਹ ਵਾਸਤੇ ਲਾਉਣ ਦਾ ਹੀ ਛੱਡਿਆ ਪਿਆ ਇਹਨਾਂ ਨੇ, ਨਿਗਾਹ ਮਾਰੋਗੇ ਧਿਆਨ ਆ। ਆਹ ਜਿਹੜਾ ਪਰਲੇ ਪਾਸੇ ਆ ਲਾਉਣ ਦਾ ਹੀ ਕਿੱਲਾ ਛੱਡਿਆ ਪਿਆ ਇਹਨਾਂ ਨੇ, ਉਹ ਜਵਾਕ ਖੇਡਦੇ ਫਿਰਦੇ ਆ ਸਾਰੇ, ਦੋਨੇ ਤਿੰਨੇ ਘਰਾਂ ਦੇ ਇਕੱਠੇ ਹੋ ਕੇ, ਠੀਕ ਹੈ ਨਾ ਬਈ। ਇਸ ਤਰ੍ਹਾਂ ਜਿਹੜੀ ਹੈਗੀ ਖੇਤਾਂ ਦੀ ਜਿਹੜੀ ਲਾਈਫ, ਇਹ ਇਸ ਤਰ੍ਹਾਂ ਇਹਨਾਂ ਦੀ ਗੋਰਿਆਂ ਦੀ।
ਆਹ ਸਾਹਮਣੇ ਹੈਗੇ ਬਾਈ ਜੀ ਆਲੂ ਦੀ ਆਲੂ ਬੀਜੇ ਹੋਏ, ਆਹ ਮੱਥੇ ਦੇ ਉੱਤੇ ਇਹਨਾਂ ਨੇ ਬੀਜੇ ਹੋਏ ਸੀ ਜੌਂ, ਤੇ ਜੌਂ ਲਏ ਇਹਨਾਂ ਨੇ ਵੱਢ, ਠੀਕ ਹੈ ਜੀ, ਜੌਂ ਦਾ ਟਾਈਮ ਹੋ ਗਿਆ ਸੀ ਪੂਰਾ, ਤੇ ਹੁਣ ਆਲੂਆਂ ਦੇ ਸਪਰੇ ਮਾਰੀ ਪਈ ਹੈ ਤੇ ਤੁਹਾਨੂੰ ਦਿਖਾਉਣੇ ਆਪਾਂ ਆ ਜਾਓ। ਇਹ ਜਿਵੇਂ ਆਪਾਂ ਸਪਰੇ ਮਾਰ ਕੇ ਬਲ ਸੁਕਾਉਣੇ ਨਾ, ਦੇਖੋ ਵਿੱਚ ਜਿਵੇਂ ਹਰੀ ਵੀ ਪਈ ਆ ਮਾੜੀ ਮੋਟੀ ਬਲ, ਤੇ ਇਸ ਤਰ੍ਹਾਂ ਇਹਨਾਂ ਨੇ ਸਪਰੇ ਮਾਰੀ ਨੂੰ ਹਲੇ 5-6 ਦਿਨ ਹੀ ਹੋਏ ਹੈਗੇ, ਠੀਕ ਹੈ ਜੀ। ਤੇ ਆਲੂ ਇਹ ਹੈਗਾ ਚਿੱਟਾ ਤੇ ਸਾਰਾ, ਤੁਸੀਂ ਦੇਖੋ ਵੀ ਸਪਰੇ ਮਾਰ ਕੇ ਬਲ ਸੁਕਾਈ ਪਈ ਹੈ, ਤੇ ਜਦੋਂ ਪ੍ਰੋਪਰ ਫੋਲਕ ਪੱਕ ਗਿਆ ਤੇ ਫਿਰ ਇਹਦੀ ਪਟਾਈ ਚੱਲ ਪੈਣੀ ਹੈ। ਤੇ ਬਲ ਸੀ ਬਹੁਤ ਸੋਹਣੀ ਪਹਿਲਾਂ, ਬਹੁਤ ਵੱਡੀ ਬਲ ਸੀਗੀ, ਤੇ ਹੁਣ ਤੁਸੀਂ ਇਹ ਦੇਖੋ ਵੀ ਪੂਰੀ ਐਂ ਚੰਗੀ ਤਰ੍ਹਾਂ ਸਪਰੇ ਮਾਰ ਕੇ ਸੁਕਾਈ ਪਈ ਹੈ, ਠੀਕ ਹੈ ਨਾ ਜੀ। ਆਹ ਗੱਲਬਾਤ ਇੱਥੇ ਆਲੂਆਂ ਦੀ, ਤੇ ਹੁਣ ਇਹ ਤੋਂ ਬਾਅਦ ਆਲੂ ਦੀ ਪਟਾਈ ਨੇ ਜ਼ੋਰ ਫੜ ਜਾਣਾ ਪੂਰਾ। ਇੰਨਾ ਥਾਂ ਇਹਨਾਂ ਨੇ ਮਸ਼ੀਨਾਂ ਮਸ਼ੀਨਾਂ ਖਾਸੀਆਂ ਲੰਬੀਆਂ ਹੁੰਦੀਆਂ, ਤੇ ਉਹ ਮੁੜਨ ਕਰਨ ਖਾਤਰ ਇਹਨਾਂ ਨੇ ਆਪਦਾ ਮੂਹਰੇ ਰੱਖ ਦਈ ਹੈ ਸਾਰੇ ਮੱਥਿਆਂ ਦੇ ਉੱਤੇ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ। ਤੇ ਆਹ ਗੱਲਬਾਤ ਜਿਹੜੀ ਆਲੂਆਂ ਦੀ ਹੈ ਬਾਈ, ਇਸ ਤਰ੍ਹਾਂ ਦੀ ਸਾਹਮਣੇ ਤੁਸੀਂ ਮੇਰੇ ਦੇਖ ਰਹੇ ਹੋ ਨਾ ਬਾਈ, ਇਹ ਜਿਵੇਂ ਕੁਛ ਤਾਂ ਆਪਾਂ ਤੁਹਾਨੂੰ ਦਿਖਾਤੇ ਵੀ ਲੋਕ ਜਿਵੇਂ ਗੋਰੇ ਕਿਸਾਨ ਜਿਹੜੇ ਖੇਤਾਂ ਦੇ ਵਿੱਚ ਬੈਠੇ ਆ, ਹੈ ਨਾ, ਉਹ ਬੈਠੇ ਆ। ਤੇ ਜਿਹੜੀ ਤੁਹਾਨੂੰ ਇਹ ਮੈਂ ਦਿਖਾ ਰਿਹਾ ਨਾ, ਇਹ ਜਿਵੇਂ ਆਪਾਂ ਢਾਣੀਆਂ ਨਹੀਂ ਬਣਾ ਲੈਂਦੇ ਬਈ, ਜਿਵੇਂ ਛੋਟੀਆਂ ਛੋਟੀਆਂ 20-50 ਘਰਾਂ ਦੀਆਂ, ਤੇ ਉਸ ਤਰ੍ਹਾਂ ਆਹ ਢਾਣੀ ਬਣਾਈ ਵੀ ਆ। ਤੇ ਢਾਣੀ ਤੁਸੀਂ ਦੇਖੋ ਵੀ ਇਸ ਤਰ੍ਹਾਂ ਦੀ ਹੈ ਇਹ, ਜਿਹੜੀ ਜਿਹਨੂੰ ਆਪਾਂ ਛੋਟਾ ਪਿੰਡ ਵੀ ਨਹੀਂ ਕਹਿ ਸਕਦੇ, ਢਾਣੀ ਟਾਈਪ ਦਾ ਸਾਰਾ ਸ਼ਹਿਰ ਤੋਂ ਇਹ ਖਾਸਾ ਦੂਰ ਹੈ। ਤੇ ਇਹਨਾਂ ਦੇ ਆਪਦੀ ਰੂਲ ਹੈ, ਆਪਦੀ ਰਹਿਣ ਦਾ ਬਸਣ ਦਾ ਇੱਥੇ ਵੱਖਰਾ ਤਰੀਕਾ ਇਹਨਾਂ ਦਾ ਸਾਰਾ, ਠੀਕ ਹੈ। ਛੋਟੇ ਛੋਟੇ ਘਰ ਆ ਇਹਨਾਂ ਦੀ, ਤੇ ਪਰ ਤੁਸੀਂ ਇਹ ਦੇਖੋ ਦਰਖਤ ਰੁੱਖ ਲਾ ਕੇ ਇਹਨਾਂ ਨੇ ਇਸ ਤਰ੍ਹਾਂ ਦਾ ਮਾਹੌਲ ਜਮਾਇਆ ਹੋਇਆ ਪੂਰਾ ਇਹਨਾਂ ਨੇ। ਤੇ ਜ਼ਿਆਦਾਤਰ ਜਿਹੜੇ ਇਹ ਢਾਣੀ ਸੀ ਨਾ, ਇਹ ਮੋਸਟਲੀ ਜ਼ਿਆਦਾ ਜਿਹੜੇ ਵੱਡੀ ਉਮਰ ਦੇ ਹੈ ਰਹਿੰਦੇ ਸਾਰੇ ਬੰਦੇ ਉਹੀ ਹੈ ਇੱਥੇ, ਥੋੜ੍ਹੇ ਬਜ਼ੁਰਗ ਟਾਈਪ ਲਾ ਲਓ ਜਾਂ 60 ਸਾਲ ਦੇ ਉੱਪਰਲੇ ਬੰਦੇ, ਜਿਹੜੇ ਸ਼ੋਰ ਸ਼ਰਾਬੇ ਤੋਂ ਦੂਰ ਅਤੇ ਆਪਦੀ ਮਸਤੀ ਜ਼ਿੰਦਗੀ ਦੇ ਵਿੱਚ ਰਹਿ ਕੇ ਰਾਜ਼ੀ ਹੈ, ਇਸ ਤਰ੍ਹਾਂ ਦੇ ਘਰ ਆ ਇਹਨਾਂ ਦੇ। ਆਹ ਦੇਖੋ ਆਹ ਜਿਹੜੇ ਇਹ ਵੈਸੇ ਬੁੜਿਆਂ ਦੀ ਢਾਣੀ ਵੱਜਦੀ ਆ, ਊਂ ਤਾਂ ਅਸੀਂ ਤਾਂ ਜਿਹੜੇ ਆਪਾਂ ਪੰਜਾਬੀ ਤਾਂ ਬੁੜਿਆਂ ਦੀ ਢਾਣੀ ਵੀ ਕਹਿ ਦਿੰਦੇ ਹਾਂ ਇਹਨਾਂ ਨੂੰ, ਠੀਕ ਹੈ ਨਾ। ਅਤੇ ਬਾਕੀ ਨਾ ਜਿਹੜੇ ਵਿੱਚ ਕੋਈ ਪੋਤੇ ਪੋਤੀਆਂ ਇਹਨਾਂ ਦੇ ਨਾਂ ਰਹਿੰਦੇ ਆ ਪਰਿਵਾਰਕ, ਉਹ ਇਹਨਾਂ ਦੇ ਨਾਂ ਰਹਿੰਦੀ ਹੈ ਵੈਸੇ। ਇਸ ਤਰ੍ਹਾਂ ਦੀਆਂ ਇਹਨਾਂ ਦੀ ਜਿਹੜੀਆਂ ਇਹਨਾਂ ਦਾ ਜਿਹੜਾ ਤਰੀਕਾ ਰਹਿਣ ਦਾ, ਇਹ ਲੋਕਾਂ ਬਾਕੀਆਂ ਨੂੰ ਵੱਖਰਾ ਹੀ ਹੈ। ਆਹ ਦੇਖੋ ਦਰਖਤ ਦਰੁਖਤ ਹੈ ਪੂਰੇ ਲਾ ਕੇ ਇਹਨਾਂ ਨੇ, ਮਤਲਬ ਕਿ ਪੂਰਾ ਮਾਹੌਲ ਵਧੀਆ 1 ਨੰਬਰ ਬਣਾ ਕੇ ਰੱਖਿਆ ਹੋਇਆ ਪੂਰਾ ਬਾਈ ਸੋਹਣਾ। ਅਤੇ ਤੁਸੀਂ ਵਿਊ ਦੇਖੋ ਹੁਣ, ਤੁਹਾਨੂੰ ਕਹਿੰਦਾ ਹੋਊ ਪਤਾ ਨਹੀਂ, ਮੈਨੂੰ ਤਾਂ ਬਹੁਤ ਸੋਹਣਾ ਲੱਗੀ ਜਾਂਦਾ ਬਾਈ। ਇਹ ਸ਼ਾਂਤਮਈ ਜੀ ਇਹਨਾਂ ਦੀ ਜ਼ਿੰਦਗੀ ਆ ਜਿਉਣ ਦੇ, ਇਹ ਸਾਰੇ ਇੱਥੇ ਮੇਰੇ ਖਿਆਲ 'ਚ 70-80 ਘਰ ਹੋਣਗੇ। ਮੈਂ ਕਿਹਾ ਵੀ ਚੱਲ ਇੱਧਰ ਆਏ ਆ ਤਾਂ ਤੁਹਾਨੂੰ ਇਹ ਵੀ ਦਿਖਾਈ, ਇਹ ਢਾਣੀ ਹੈ ਤੁਸੀਂ ਇੱਕ ਤਰ੍ਹਾਂ ਦੀ, ਜਿਵੇਂ ਆਪਾਂ ਪਿੰਡਾਂ ਦੀਆਂ ਢਾਣੀਆਂ ਕਹਿ ਦਈਏ, ਠੀਕ ਹੈ ਨਾ ਜੀ। ਇਹ 'ਚ ਸਿਰਫ ਇੱਕ ਆ ਮੇਨ ਗਲੀ ਆਹ ਆ ਗਈ, ਇਹ ਸਿੱਧੀ ਜਾ ਕੇ ਉਹ ਸਾਹਮਣੇ ਵੈਸੇ ਬੰਦ ਹੈ, ਠੀਕ ਹੈ ਨਾ। ਇੱਧਰੋਂ ਆਪਾਂ ਮਾਰਾਂਗੇ ਲੈਫਟ, ਆਪਾਂ ਲੈਫਟ ਮਾਰ ਕੇ ਤੇ ਖੇਤਾਂ ਦੇ ਵਿੱਚ ਦੀ ਹੋ ਗਏ ਤੇ ਆਪਣੇ ਘਰਾਂ ਨੂੰ ਹੋ ਜਾਵਾਂਗੇ ਬਾਈ, ਠੀਕ ਹੈ ਨਾ। ਇੱਕ ਗਲੀ ਆਹ ਇਹਦੇ 'ਚ, ਠੀਕ ਹੈ ਜੀ। ਇਹ ਗਲੀ ਮੂਹਰੋਂ ਵੈਸੇ ਇੱਕ ਹੋਰ ਘੁੰਮੂਗੀ ਤੇ ਬਸ ਇੰਨੇ ਕੁ ਘਰ ਹੈ। ਆਹ ਤਰੀਕਾ ਇਹਨਾਂ ਦਾ ਬਾਈ ਇੱਥੇ ਜਿਹੜਾ ਰਹਿਣ ਵਸਣ ਦਾ, ਇਹ ਬਜ਼ੁਰਗਾਂ ਦਾ ਸਮਝ ਲਓ, ਜਿਹੜੇ ਸਿਆਣੀ ਉਮਰ ਦੇ ਹੋ ਜਾਂਦੇ ਆ ਜਾਂ ਇਕੱਲੇ ਅੱਟ ਰਹਿ ਕੇ ਖੁਸ਼ ਹੈ, ਉਹਨਾਂ ਵੀ ਬਾਹਲੇ ਸ਼ੋਰ ਸ਼ਰਾਬੇ ਦੇ ਵਿੱਚ ਨਹੀਂ, ਤੇ ਉਹ ਇਸ ਤਰ੍ਹਾਂ ਦੀਆਂ ਬਾਈ ਇੱਥੇ ਕੋਈ ਪਾਰਟੀਆਂ ਸ਼ਾਰਟੀਆਂ ਜਿਹੜੀਆਂ ਇਹਨਾਂ ਦੀਆਂ ਆਪਦੀਆਂ ਹੁੰਦੀਆਂ ਦੇ ਟਾਈਮ ਨਾਲ ਹੀ ਪੈ ਜਾਂਦੇ ਹੋਣਗੇ ਤਾਂ ਮੇਰੇ ਹਿਸਾਬ ਦੇ ਵਿੱਚ। ਤੇ ਦਰਖਤ ਦਰੁਖਤ ਪੂਰੇ ਇਹਨਾਂ ਨੇ ਲਾ ਕੇ ਰੱਖੇ ਹੋਏ ਆ ਬਾਈ, ਸੋਹਣਾ ਮਾਹੌਲ ਬਣਾਇਆ ਹੋਇਆ, ਠੀਕ ਜੀ। ਮੈਂ ਸੋਚਿਆ ਵੀ ਤੁਹਾਨੂੰ ਦਿਖਾਈਏ ਵੀ ਗੱਲਬਾਤ, ਅਸੀਂ ਕਈ ਬਹੁਤ ਵਾਰ ਕਹਿੰਦੇ ਨਾ ਵੀ ਬਜ਼ੁਰਗਾਂ ਦੀਆਂ ਢਾਣੀਆਂ, ਠੀਕ ਹੈ। ਆਹ ਦੇਖੋ ਇੱਕ ਸਪੀਡ ਇਹਨਾਂ ਦੀ ਆ ਗਈ ਭੈਣ, ਇਦੂ ਬਾਅਦ ਕੰਮ ਖਤਮ ਇਹਨਾਂ ਦਾ, ਮੁੱਕ ਗਿਆ। ਤੇ ਆਹ ਸਾਹਮਣੇ ਮੁੱਕ ਗਈ, ਉਹ ਵਿਚਾਲੇ ਖੇਤ ਆ ਗਏ, ਤੇ ਖੇਤਾਂ ਤੋਂ ਬਾਅਦ ਆਪਾਂ ਪਰਲੀ ਉਹਦੇ 'ਚ ਵਗ ਜਾਂਗੇ, ਸਿਟੀ ਵਾਲੇ ਪਾਸੇ ਨੂੰ ਵੜ ਜਾਂਗੇ ਆਪਾਂ, ਠੀਕ ਹੈ ਨਾ। ਦੇਖੋ ਬਾਈ ਆਹ ਆਪਾਂ ਉਤਰ ਗਏ ਤੇ ਆਹ ਆਪਾਂ ਖੇਤਾਂ ਦੇ ਵਿੱਚ ਵੜ ਗਏ, ਕਿਉਂਕਿ ਇਹ ਵੀ ਬਜ਼ੁਰਗ ਵੀ ਆ ਖੇਤਾਂ ਦੇ ਵਿੱਚ, ਆਹ ਰਾਹ ਛੱਡਿਆ ਵਾ ਇਹਨਾਂ ਦਾ, ਠੀਕ ਆ। ਦੇਖੋ ਚਾਹ ਆਪਣੇ ਪੰਜਾਬੀਆਂ ਦਾ ਕੰਮ ਹੀ ਹੈ ਨਾ, ਚੱਕਦੇ ਨਾ ਬਾਣਾ ਵਿੱਚ ਦੀ, ਤੇ ਅਸੀਂ ਮੀਂਹ ਮੂਹਾਂ ਪਏ ਦੇ ਵਿੱਚ ਅਸੀਂ ਪਿੱਕੇ ਪੁੱਕੇ ਇੱਥੇ ਅਸੀਂ ਦੱਬੀ ਫਿਰਦੇ ਆ। ਆਹ ਦੇਖੋ ਇੱਧਰ ਆ ਸੋਆ ਵੀ ਨਹੀਂ ਖੜੀ ਹੈ, ਹੁਣ ਜਮਾਂ ਬਚਾਲ ਦੀ ਤੁਰੇ ਜਾਂਦੇ ਆਪਾਂ ਇਹਦੇ, ਠੀਕ ਹੈ ਨਾ ਜੀ। ਤੇ ਉਹ ਸਾਹਮਣੇ ਉਹ ਆ ਗਏ ਸਾਹਮਣੇ ਸਿਟੀ ਵਾਲੇ ਘਰ ਸਮਝ ਲਓ, ਤੇ ਇਹਨਾਂ ਨੂੰ ਵੀ ਜਿਵੇਂ ਸ਼ਹਿਰ ਤੋਂ ਕੁਛ ਦੂਰ ਜਦੋਂ ਇਹ ਰਹਿੰਦੇ ਆ ਤੇ ਉਹਦੇ 'ਚ ਬਈ ਇਹਨਾਂ ਨੂੰ ਕਾਫੀ ਲਕਸ਼ਨ ਮਿਲਦੀ ਹੈ ਇਹਨਾਂ ਨੂੰ। ਇੱਧਰੋਂ ਆਪਾਂ ਦੇਖੋ ਆਹ ਜਿਹੜੀ ਹੁਣ ਆਹ ਜੱਜੀ ਦੀ ਆਹ ਜ਼ਮੀਨ ਹੈ, ਤਾਂ ਜਮਾਂ ਸ਼ਹਿਰ 'ਚ ਆ ਗਏ ਬਈ, ਇਹਦੇ ਦੱਸਿਆ ਹੋਣਾ ਜਿਵੇਂ ਆਪਣੇ ਕਹਿੰਦਾ ਇਹ ਤਾਂ ਫੁੱਟਾਂ 'ਚ ਵਿਕੂ, ਹੁਣ ਗਜਾਂ ਦੇ ਹਿਸਾਬ ਨਾਲ ਇਹਨੂੰ ਤਾਂ ਪੈਸੇ ਮਿਲਣਗੇ। ਆਹ ਚੜ੍ਹ ਗਿਆ ਆਪਾਂ ਹੁਣ ਸਿਟੀ ਵਾਲੇ ਇਲਾਕੇ ਦੇ ਵਿੱਚ, ਜਮਾਂ ਸ਼ਹਿਰ ਦੇ ਵਿੱਚ ਵੜ ਗਏ ਹੁਣ ਆਪਾਂ। ਆਹ ਦੇਖੋ ਠੀਕ ਹੈ ਨਾ ਜੀ। ਲਓ ਬਾਈ ਜੀ ਇਸ ਤਰ੍ਹਾਂ ਜਿਹੜੀ ਆਪਾਂ ਤੁਹਾਨੂੰ ਅੱਜ ਗੱਲਬਾਤ ਸ਼ਾਮ ਦਾ ਖੇਤਾਂ ਦਾ ਗੇੜਾ ਤੁਹਾਨੂੰ ਦਿਖਾ ਲਿਆਂਦਾ, ਤੇ ਸੂਰਜ ਵੀ ਛਿਪਣ 'ਤੇ ਆ ਗਿਆ ਬਸ, ਠੀਕ ਹੈ ਨਾ। ਮੈਂ ਕਿਹਾ ਵੀ ਅੱਜ ਵਿਹਲੇ ਜੇ ਸੀਗੇ, ਚੱਲ ਹੋਰ ਤਾਂ ਕੋਈ ਕੰਮ ਨਹੀਂ ਸੀ, ਇੱਕ ਰਾਊਂਡ 'ਚ ਤਾਂ ਲਾਈਏ, ਬਾਹਲੇ ਦਿਨ ਹੋ ਗਏ ਗਏ ਵੀ ਨਹੀਂ ਸੀਗੇ, ਅਤੇ ਮਾਹੌਲ ਤੁਹਾਨੂੰ ਦਿਖਾ ਲਿਆਂਦਾ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਮਿਲਦੇ ਆਪਾਂ ਕਿਸੇ ਫਿਰ ਨਵੇਂ ਦਿਨ ਤੇ ਨਵੇਂ ਕੰਟੈਂਟ ਦੇ ਨਾਲ। ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।